ਗੁਰੂ ਗ੍ਰੰਥ ਸਾਹਿਬ ਜੀਉ ਮਹਾਰਾਜ ਮੈਂ ਮੂਰਖ ਕੀ ਕੇਤਕ ਬਾਤ ਹੈ ਕੋਟ ਪਰਾਦੀ ਤਰਿਆ ਰੇ ਗੁਰੂ ਨਾਨਕ ਜਿਨ ਸੁਣਿਆ ਪਿਖਿਆ ਤੇ ਫਿਰ ਗਰਭਾਸ ਨਾ ਭਰਿਆ ਰੇ ਤੋਸੋ ਨਾ ਨਾਥ ਅਨਾਥ ਨਾ ਮੋਸਰ ਤੋਸੋ ਨਾ ਦਾਨੀ ਨਾ ਮੋਸੋ ਭਿਖਾਰੀ ਮੋਸੋ ਨਾ ਦੀਨ ਦਿਆਲ ਨਾ ਤੋ ਸਰ ਮੋਸੋ ਅਗਿਆਨ ਨਾ ਤੋਸੋ ਵਿਚਾਰੀ ਮੋਸੋ ਨਾ ਪਤਤ ਪਾਵਨ ਨਾ ਤੋ ਸਰ ਮੋਸੋ ਵਿਕਾਰੀ ਨਾ ਤੋਸੋ ਉਪਕਾਰੀ ਮੋਰੇ ਹੈ ਅਵਗੁਣ ਤੋਂ ਗੁਣ ਸਾਗਰ ਜਾਤਰ ਸਤਲ ਓਟ ਤੁਹਾਰੀ ਸਾਨੂੰ ਮੂਰਖਾਂ ਨੂੰ ਕੋਈ ਵੀ ਨਾ ਜਾਣ ਜ
ਜੀ ਸਾਨੂੰ ਮੂਰਖਾਂ ਨੂੰ ਕੋਈ ਵੀ ਨ ਜਾਣਦਾ, ਸਭ ਵਡਿਆਈਆਂ ਸਾਨੂੰ ਕੋਈ ਵੀ ਨਾ ਜਾਣਦਾ, ਸਭ ਵਡਿਆਈਆਂ ਤੇਰੀਆਂ। ਸਭ ਵਡਿਆਈਆਂ ਤੇਰੀਆਂ, ਦਾਤਾ ਜੀ ਸਭ ਵਡਿਆਈਆਂ ਤੇਰੀਆਂ। ਸਭ ਵਡਿਆਈਆਂ ਤੇਰੀਆਂ, ਦਾਤਾ ਜੀ ਸਭ ਵਡਿਆਈਆਂ ਤੇਰੀਆਂ। ਜਾਣਦਾ ਜੀ ਕੋਈ ਵੀ ਨਾ ਜਾਣਦਾ, ਸਭ ਵਡਿਆਈਆਂ ਤੇਰੀਆਂ। ਮੂਰਖਾਂ ਨੂੰ ਕੋਈ ਵੀ ਨਾ ਜਾਣਦਾ, ਸਭ ਵਡਿਆਈਆਂ ਤੇਰੀਆਂ। ਪਿੰਡ ਸਭ ਤੇਰਾ ਕਹੁ ਨਾਨਕ, ਸਭ ਤੇਰੀ ਵਡਿਆਈ। ਕਹੁ ਨਾਨਕ, ਸਭ ਤੇਰੀ ਵਡਿਆਈ।
कोई नाओ न जाने मेरा। रूपहीन कुलहीन गुणहीन ज्ञानहीन सुभाहीन भागहीन तपहीन बारी दृष्ट दर्शहीन शब्द सुरत हीन बुद्ध बलहीन सुद हस्त न पावी। सारिया गुणा तो मैं तहीनी जीव रूप स्त्री अपने पति परमेश्वर को कहती है गुण है ही नहीं कोई किवें खुश कर सकने अपने बालक ने जेड़ा गुरमुखां ते रूप हुंदा है वो रूप है नहीं रूप ही भगतां वाली कुल विचों नहीं असी बड़े थल्ले कुल ही कोई गुण नहीं चंगा ज्ञानहीन सोभा भी नहीं गुरमुखां वाली साड़ी भाग भी नहीं चंगे किवें मिलिया जाए। दृष्टि नहीं चंगी क्योंकि दर्शन नहीं कीते दृष्ट दर्शहीन शब्द सुरतहीन कन्न भी हीणे ने बाणी नहीं सुनते गुरु का शब्द नहीं सुनते बुद्धि भी काम नहीं करती मैं बल तो भी हीणा बुद्ध बलहीन सूद हस्त न पामरी सेवा ना करन करके हाथ ते पैर ए भी सिद्धे नहीं सूद हस्त न पामरी पैर ते हाथ ए भी सिद्धे नहीं शुद्ध नहीं सारे पासयां तो हीणे हीणे कुछ भी नहीं चंगा किवें मिली किस विद मिले आ जाए। मैं ता सारे गुणा तो हीणी केड़ी विद मिला प्यारे नू सारे गुणा तो हीणी केड़ी बिद मिला प्यारे तो मैं ता सारे प्राण पत मिलो मेरी माई रूपहीन बुद्ध बलहीन मोह प्रदेशन दूर थे आई। नाहिन दर्बन जोबन माती मोह अनाथ की करहु सुहाई खोजत खोजत कई बैरागन प्रभ दर्शन कहौं फिरत दसाई दीन दयाल कृपाल प्रभ नान साध संग मेरी जलन बुझाई। खोजत खोजत जी पई बैरागन पई बैरागन खोजत खोजत जी
पै पैर रखन पै पैर खोजत जी पै बैरागण पै बैरागण खोजत खोजत जी पै बैरागण पै बैरागण खोजत खोजत जी पै बैरागण पै पै बैरागण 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 खोजत जी पै बैरागण पै बैरागण खोजत खोजत जी पै बैरागण पै बैरागण खोजत खोजत जी पै बैरागण पै बैरागण खोजत खोजत जी पै ਸਤਿ ਸੰਗਤ ਜੀ ਚੌਂਕੜੇ ਲਾ ਕੇ ਬੈਠੋ ਅੱਖਾਂ ਬੰਦ ਕਰਕੇ ਬੈਠੋ ਵੇਖੋ ਗੁਰਮੁਖੋ ਇਹ ਸਾਧਨ ਨੇ ਵੈਸੇ ਤੇ ਸ਼ਬਦ ਤੇ ਸੁਰਤ ਦਾ ਮੇਲ ਗੁਰਮਤ ਸ਼ਬਦ ਨਾਲ ਸਾਡੀ ਸੁਰਤ ਇਕਮਿਕ ਹੋ ਜਾਏ ਲਿਵਲੀਨਤਾ ਹੋ ਜਾਏ ਸਮਾਈ ਹੋ ਜਾਏ ਪਰ ਸ਼ੁਰੂ ਸ਼ੁਰੂ ਵਿੱਚ ਮਨ ਜੋੜਨ ਲਈ ਸਾਧਨ ਹੈ ਕਿ ਰੱਬ ਦੀਆਂ ਦਿੱਤੀਆਂ ਦਾਤਾਂ ਵਿੱਚੋਂ ਦਾਤੇ ਨੂੰ ਵੇਖੀਏ ਬੱਚੇ ਧੀਆਂ ਪੁੱਤਰ ਮਕਾਨ ਨੌਕਰੀਆਂ ਆ ਸਰੀਰ ਕਾਇਆ ਜੋ ਵੀ ਮਿਲਿਆ ਇੱਕ ਵਾਰੀ ਸਾਹਮਣੇ ਰੱਖ ਕੇ ਆਖੋ ਵਾਹਿਗੁਰੂ ਇਹ ਤੇਰੀਆਂ ਹੀ ਦਾਤਾਂ ਫਿਰ ਵੇਖਿਓ ਮਨ ਛੇਤੀ ਜੁੜ ਜਾਏਗਾ ਫਿਰ ਦਾਤਾਂ ਪਰੇ ਹਟ ਜਾਣਗੀਆਂ ਇਕੱਲਾ ਦਾਤਾ ਹੀ ਰਹਿ ਜਾਏਗਾ ਸਾਹਮਣੇ ਜੋੜਨ ਲਈ ਹੈ ਬਸ ਧਿਆਨ ਤੇ ਸ਼ਬਦ ਦਾ ਹੀ ਧਰਨਾ ਹੈ ਧੀਆਂ ਤੇਰੀਆਂ ਪੁੱਤਰ ਦਿੱਤੇ ਤੇਰੇ ਸਭ ਕੁਝ ਤੇਰਾ ਸਾਧਨ ਹੈ ਜੋੜਨ ਲਈ ਬਸ ਵਾਹਿਗੁਰੂ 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 ਵਾਹਿਗੁਰੂ
Vaheguru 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 Vaheguru
Ah,
सारी संगत कृपा करो जी अब बड़े आइया तेरिया सानू मूर्ख कोई भी ना जानता अब बड़े आइया तेरिया सानू मूर्ख कोई भी ना जानता अब बड़े आइया तेरिया आज के ਯੋਗ ਸਤਿਗੁਰਾਂ ਦੀ ਸਾਜੀ ਨਵਾਜੀ ਗੁਰੂ ਪਿਆਰੀ ਗੁਰੂ ਸਵਾਰੀ ਗੁਰੂ ਕਾ ਖਾਸ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ ਰਸਨਾ ਪਵਿੱਤਰ ਕਰੋ ਸਤਿਗੁਰੂ ਦੀ ਬਖਸ਼ਿਸ਼ ਦੁਹਰਾਓ
प्यार नाल फतेह बुलाओ बुलंद आवाज विच आखो जी वाहिगुरु जी का खालसा वाहिगुरु जी की फतेह। सरकारे कुल आलम पातशाह धन गुरु ग्रंथ साहब जी दे पावन चरणा विच जुड़े बैठे हैं। मन बिरतियां नूं एकाग्र करके बैठण दा यतन करिए। पहरेदार संगत नूं बिठा रहे ने आउण वाली नूं, जिथे जिथे गुरमुखो खलोते हो सज जाओ। जे कोई रह गया मत्था नहीं टेक सकिया अगे, उहनां नूं दुबारा नमस्कार करन दा मौका दिता जाएगा। जिथे जिथे खलोते हो सतगुरु जी दे प्यार विच सज जाओ, बैठो, एकाग्रता बनाउण दा यतन करिए, तां जो सबब नाल इदां दा समां मिलदा है और उहदे तों पूरा पूरा लाभ प्राप्त करना चाहिए। यही घड़ियां आही समा साडा लेखे विच पैंदा ने, ते चार गवाया हंड कै चार गवाया सम, लेखा रब मगेसिया धुआं हो के रे कम। चार पैर सौ के लंघाते, ते चार पैर जेडे ने ओ साडे खांदिया पींदिया हंडाउंदिया लंघ जांदे आ। एक दिन हिसाब किताब उस मालक की कचहरी विच होएगा, कीता की है संसार विच जाग। भाई रे भगत हीन काहे जग आया, पूरे गुर की सेव न कीनी बिरथा जन्म गवाया। जेड़ा वाहिगुरु परमेश्वर की इबादत ना करे, भजन ना करे, बंदगी ना करे, उहदा संसार विच आउणा बिरथा है। जिनी ऐसा हर नाम न ना चेते हो से काहे जग आए राम राजे, एहो मानस जन्म दुलंब है। नाम बिना बिरथा सब जाए, हुण वत्तै हर नाम न ना बीजियो अगै भुखा क्या खाए। जे अज नहीं बीजांगे फिर खावांगे की, अब कलू आयो रे। एक नाम बोबो हो अनरुत नाही नाही मत परम भूलो हो मन रुत नाम रे। नाम बीजण दी रुत है, जिमीदार बैठे हो गुरमुखो वत्त आउंदी है, वत्तर आउंदी है ते तां फसल बीजी जांदी है। जिस जिमीदार नूं वत्तर दा ही पता नहीं, वो जिमीदार कादा होया। वत्त आउणी लाजमी है ते सात संगत वत्त आएगी ते फसल वधिया हुंदी है। सतगुरु होका दे के कहिंदे आ, ना आख्या करो कलयुग आ गया, नाम नहीं जपिया जांदा। कलयुग सानू नाम नहीं जपण दिंदा। कलयुग माड़ी गल नहीं, सगों कलयुग विच ही ते नाम जपण दा समा आया। रोती होण आई है कहिंदे। पहले समयां विच वखरे साधन सन, पर अज दे समें दे विच ते कलम है एहो पुन गुण गोविंद गाहे। उस वाहिगुरु परमेश्वर दे गुण गाउणे, ध्यान दिओ गुरमुखो, एदू वड्डा कोई कलयुग दे विच पुन नहीं। बड़े पुन मन्ने हन, बड़े तरह दे साधन हन जीवन नूं सफल करन वास्ते, मन कुतन दी सफलता वास्ते बहुत सारे साधन सतपुरशां ने दर्शाए हन। पर सब नालों श्रेष्ठ साधन जेड़ा है, सब नालों उत्तम कर्म है जेड़ा, ओ वाहिगुरु परमेश्वर दा नाम जपना ही है। ते नाम नालों आपां टुटे होए। नाम कोई कोई चौंकड़ा मार के पांच मिनट दस मिनट सवेरे वाहिगुरु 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 जपदा। ते मैं अज कल भी कीती सी, जेड़ा जपदा है जदों प्यार दी कोई कथा चले उहनां दा सिमरन चलन लग पैंदा। एक हुंदा सिमरन करना, एक हुंदा गुरमुखो सिमरन चलना। सिमरन करन वाले संसार विच थोड़े आ, लभ पैणगे जिहड़े सिमरन करदे ने, पर ओह बहुत थोड़े ने जिन्हां दा सिमरन चलदा है। जिन्हां दा सिमरन चलदा है उहनां नूं सिमरन करना नहीं पैंदा। जे कथा चले ना कोई सतगुरु दे प्यार दी, उहनां दा सिमरन चल पैंदा। दरबार साहब जदों अंदर वड़नगे ड्यूटी, इको एक स्थान है संसार च। अभ्यासी जदों दरबार साहब दी परिक्रमा विच वड़ेगा ना, ड्यूटी पार करेगा, उसे वेले उहदे शरीर विच चरनाहट छिड़ पेगी, सिमरन चल पेगा। असी ते छेती छेती कहने आ भी मत्था टेको,
10 ਮਿੰਟ ਬਹਿ ਜਾਓ, ਵੱਧ ਤੋਂ ਵੱਧ ਦੇਖ ਕਰਾ ਲਈ। ਬਾਜ਼ਾਰਾਂ ਵਿੱਚ ਘੁੰਮ ਕੇ ਮੋੜ ਆਏ, ਅਸੀਂ ਮੱਥਾ ਟੇਕ ਆਏ ਹਾਂ, ਪਰ ਨਹੀਂ, ਜਿਹੜੇ ਅਭਿਆਸੀ ਨੇ ਉਹਨਾਂ ਦਾ ਉੱਥੋਂ ਉੱਠਣ ਨੂੰ ਜੀ ਨਹੀਂ ਕਰਦਾ। ਅਭਿਆਸੀ ਕਹਿੰਦੇ ਨੇ ਰੂਹਾਨੀਅਤ ਦਾ ਕੇਂਦਰ ਹੈ ਦਰਬਾਰ ਸਾਹਿਬ, ਰੂਹਾਨੀਅਤ ਦੀ ਯੂਨੀਵਰਸਿਟੀ ਹੈ ਦਰਬਾਰ ਸਾਹਿਬ। ਜਿੰਨੀ ਸ਼ਾਂਤੀ, ਜਿੰਨਾ ਆਨੰਦ ਦਰਬਾਰ ਸਾਹਿਬ ਜਾ ਕੇ ਅਭਿਆਸੀਆਂ ਨੂੰ ਆਉਂਦਾ, ਇੰਨਾ ਕਿਤੇ ਨਹੀਂ ਆਉਂਦਾ। ਬੜੇ ਖੁਸ਼ ਹੁੰਦੇ ਨੇ ਸਿਮਰਨ ਵਾਲੇ। ਉੱਥੇ ਤਰੰਗਾਂ ਹੀ ਇਦਾਂ ਦੀਆਂ ਨੇ, ਜਦੋਂ ਅੰਦਰ ਵੜਨਾ ਹੈ ਉਸੇ ਵੇਲੇ ਉਹਨਾਂ ਦਾ ਅਭਿਆਸ ਚੱਲ ਪੈਂਦਾ, ਪਰ ਉਹਨਾਂ ਦਾ ਚੱਲਦਾ ਹੈ ਜਿਨ੍ਹਾਂ ਦਾ ਸਿਮਰਨ ਚੱਲਦਾ ਹੈ। ਤੇ ਸਿਮਰਨ ਚਲਾਉਣਾ ਕੋਈ ਹੈਂਡਲ ਮਾਰ ਦਿਓ ਪੀਟਰ ਇੰਜਣ ਸਟਾਰਟ ਹੋ ਜਾਂਦਾ, ਵੀ ਇਦਾਂ ਹੀ ਨਹੀਂ ਸਟਾਰਟ ਹੋ ਜਾਂਦਾ, ਇਹਦੇ ਵਾਸਤੇ ਕਈ ਕਈ ਸਾਲ ਲੱਗ ਜਾਂਦੇ ਨੇ। ਸਾਡੇ ਮਹਾਂਪੁਰਸ਼ ਦੱਸਦੇ ਹੁੰਦੇ ਸਨ, ਕਹਿੰਦੇ ਅਭਿਆਸ ਹੈ ਨਾ ਜਿਹੜਾ ਸਿਮਰਨ ਕਰਦਾ ਕਰਦਾ, ਜਦੋਂ ਅਭਿਆਸੀ ਸਿਮਰਨ ਕਰਦਾ ਰਹਿੰਦਾ ਕਰਦਾ ਰਹਿੰਦਾ, ਜਦੋਂ ਸਵਾਸ ਰੁਦਰਾਕਸ਼ ਵਿੱਚ ਪ੍ਰਵੇਸ਼ ਕਰਦੇ ਨੇ ਨਾ, ਜਿਹਨੂੰ ਵੈਦਾਂ ਦੀ ਨਜ਼ਰ ਵਿੱਚ ਉਹਨਾਂ ਦੇ ਗ੍ਰੰਥਾਂ ਮੁਤਾਬਕ ਰੁਦਰਾਕਸ਼ ਨਾੜੀ ਵਿੱਚ ਸਵਾਸ ਪ੍ਰਵੇਸ਼ ਕਰਦੇ ਨੇ, ਉਹ ਇੱਕੋ ਇੱਕ ਨਾੜੀ ਹੈ ਸਾਡੀ, ਸਾਹ ਵਾਲੀ ਨਾੜੀ ਦੇ ਨਾਲ ਚੱਲਦੀ ਹੈ, ਸਾਡੀ ਧੁਨ ਤੋਂ ਲੈ ਕੇ ਬ੍ਰੇਨ ਤੱਕ ਉਹਦਾ ਸੰਬੰਧ ਹੁੰਦਾ। ਉਹ ਇੱਕੋ ਇੱਕ ਨਾੜੀ ਹੈ ਜਿਹੜੀ ਸਾਨੂੰ ਦੱਸਦੀ ਹੈ ਕਿ ਸਰੀਰ ਵਿੱਚ ਤਕਲੀਫ ਕਿੱਥੇ ਹੈ, ਦਰਦ ਕਿੱਥੇ ਹੈ, ਸਰੀਰ ਨਾਲ ਜੋੜਦੀ ਹੈ, ਉਹ ਇੱਕੋ ਇੱਕ ਨਾੜੀ ਹੈ। ਆਪਾਂ ਕਈ ਵਾਰੀ ਕਹਿੰਦੇ ਹਾਂ ਕਿ ਪੇਟ ਵਿੱਚ ਦਰਦ ਹੋ ਰਿਹਾ ਹੈ, ਡਾਕਟਰ ਕੀ ਕਰਦੇ ਨੇ, ਉਹ ਸਾਨੂੰ ਇੰਜੈਕਸ਼ਨ ਦੇ ਦਿੰਦੇ ਨੇ ਜਾਂ ਸਾਨੂੰ ਕੋਈ ਇਹੋ ਜਿਹੀ ਗੋਲੀ ਦਿੰਦੇ ਨੇ ਵੀ ਆਹ ਖਾਓ ਤੇ ਦਰਦ ਬੰਦ ਹੋ ਜਾਏਗਾ। ਅੱਜ ਤੱਕ ਦਰਦ ਬੰਦ ਕਰਨ ਵਾਲੀ ਕੋਈ ਦਵਾਈ ਨਹੀਂ ਬਣੀ, ਕੋਈ ਮੈਡੀਸਨ ਅੱਜ ਤੱਕ ਦਰਦ ਬੰਦ ਕਰਨ ਵਾਲੀ ਨਹੀਂ ਬਣੀ। ਹਾਂ, ਜਿਹੜੀ ਵੀ ਦਵਾਈ ਡਾਕਟਰ ਦੇਣਗੇ ਉਹਦੇ ਨਾਲ ਰੁਦਰਾਕਸ਼ ਨਾੜੀ ਬੰਦ ਹੋ ਜਾਂਦੀ ਹੈ, ਸੰਪਰਕ ਟੁੱਟ ਜਾਂਦਾ, ਦਰਦ ਤੇ ਹੋ ਰਿਹਾ ਹੁੰਦਾ ਹੈ ਪਰ ਪਤਾ ਨਹੀਂ ਲੱਗਦਾ ਵੀ ਹੋ ਰਿਹਾ, ਦਰਦ ਚੱਲਦਾ ਰਹਿੰਦਾ, ਦਰਦ ਨਹੀਂ ਬੰਦ ਹੁੰਦਾ। ਜਿਵੇਂ ਹੁਣ ਆਪਰੇਸ਼ਨ ਹੁੰਦਾ ਹੈ, ਲੱਤ ਦਾ ਆਪਰੇਸ਼ਨ ਹੁੰਦਾ, ਕਈਆਂ ਨੇ ਅੱਖਾਂ ਖੋਲ ਕੇ ਵੇਖਿਆ ਹੁੰਦਾ, ਡਾਕਟਰ ਕੱਟ ਵੱਢ ਰਹੇ ਨੇ ਪਰ ਦਰਦ ਹੋ ਨਹੀਂ ਰਿਹਾ, ਡਾਕਟਰ ਕੱਟ ਰਹੇ ਹੁੰਦੇ ਨੇ ਪੈਰ ਨੂੰ ਕੱਟ ਰਹੇ ਨੇ, ਕਈਆਂ ਨੂੰ ਆਪਰੇਸ਼ਨ ਵੇਲੇ ਅੱਖਾਂ ਖੁੱਲ ਜਾਂਦੀਆਂ ਨੇ ਕਈਆਂ ਦੀਆਂ, ਉਹਦਾ ਕਾਰਨ ਇਹ ਹੈ ਵੀ ਉਹ ਜਿਹੜੀ ਨਾੜੀ ਤੇਰੇ ਦਿਮਾਗ ਨੂੰ ਦੱਸਦੀ ਸੀ ਉਹਨੂੰ ਬੰਦ ਕਰ ਦਿੱਤਾ। ਇਸੇ ਕਰਕੇ ਡਾਕਟਰ ਤੇ ਬੰਦ ਕਰਦੇ ਨੇ ਮੈਡੀਸਨ ਨਾਲ, ਕਿਸੇ ਦਵਾਈ ਨਾਲ, ਪਰ ਅਭਿਆਸੀ ਉਸ ਨਾੜੀ ਨੂੰ ਸਵਾਸ ਨਾਲ ਸਿਮਰਨ ਕਰਦਿਆਂ ਕਰਦਿਆਂ ਹਵਾ ਨਾਲ ਬੰਦ ਕਰ ਦਿੰਦੇ, ਸਾਹ ਉਹਦੇ ਵਿੱਚ ਜਦੋਂ ਜਾਂਦਾ ਹੈ ਅਸੀਂ ਉਹਨੂੰ ਕਹਿੰਦੇ ਹਾਂ ਸਵਾਸ ਦਸਵੇਂ ਦੁਆਰ ਵਿੱਚ ਪ੍ਰਵੇਸ਼ ਹੋ ਗਿਆ, ਦਸਵੇਂ ਦੁਆਰ ਵਿੱਚ ਰੁਦਰਾਕਸ਼ ਨਾੜੀ ਵਿੱਚ ਪ੍ਰਵੇਸ਼ ਹੋ ਗਿਆ। ਫਿਰ ਭਾਵੇਂ 10 ਘੰਟੇ ਬੈਠੇ ਰਹੋ, ਸਰੀਰ ਦੀ ਸੁੱਧ ਬੁੱਧ ਨਹੀਂ ਰਹਿੰਦੀ, ਫਿਰ ਨਹੀਂ ਪਤਾ ਲੱਗੇਗਾ ਵੀ ਲੱਤਾਂ ਦੁਖਦੀਆਂ ਨੇ, ਮੇਰੀ ਕਮਰ ਦੁਖਦੀ ਹੈ, ਮੇਰੇ ਸਰੀਰ ਤਕਲੀਫ ਹੈ। ਅਭਿਆਸੀ ਜਦੋਂ ਅਭਿਆਸ ਕਰੇਗਾ ਫਿਰ ਉਹਨੂੰ ਪਤਾ ਨਹੀਂ ਲੱਗੇਗਾ, ਪਰ ਇਹਦੇ ਵਾਸਤੇ ਸਮਾਂ ਬਹੁਤ ਲੱਗਦਾ, ਇਹ 2-4 ਦਿਨ ਦੀ ਖੇਡ ਨਹੀਂ, 16-16 ਸਾਲ ਕਈਆਂ ਨੂੰ ਅਭਿਆਸ ਕਰਦਿਆਂ ਲੱਗ ਜਾਂਦੇ ਆ, ਫਿਰ ਜਾ ਕੇ ਸਵਾਸ ਜਿਹੜੇ ਥੱਲੇ ਨੂੰ ਚੱਲਦੇ ਨੇ ਇਹ ਉੱਪਰ ਨੂੰ ਚੱਲਣੇ ਸ਼ੁਰੂ ਹੁੰਦੇ ਨੇ। ਬਹੁਤ ਅਭਿਆਸ ਦੀ ਲੋੜ ਹੈ। ਕਈ ਵਾਰੀ ਅਸੀਂ ਥੋੜ੍ਹਾ ਕੁ ਦਿਨ ਬਹਿੰਦੇ ਹਾਂ ਫਿਰ ਛੱਡੋ ਜੀ, ਪਰਾਂ ਕੀ ਫਾਇਦਾ, ਨਹੀਂ ਗੁਰਮੁਖੋ, ਜਪਦੇ ਰਹੋ ਜਪਦੇ ਰਹੋ ਬੋਲ ਬੋਲ ਕੇ। ਜਦੋਂ ਅਸੀਂ ਪ੍ਰਸ਼ਾਦਾ ਛਕਨੇ ਹਾਂ ਨਾ, ਜਦੋਂ ਮੁੱਖ ਵਿੱਚ ਗ੍ਰਾਹੀ ਪਾਉਂਦੇ ਹੋ ਤੇ ਚਬਾਉਂਦੇ ਹੋ, ਤੁਸੀਂ ਗ੍ਰਾਹੀ ਮੁੱਖ ਵਿੱਚ ਪਾ ਕੇ ਚਬਾਣੀ ਸ਼ੁਰੂ ਕਰਦੇ ਹੋ, ਅੰਦਰ ਫਿਰ ਡੰਡੇ ਨਾਲ ਨਹੀਂ ਧੱਕੀ ਦੀ, ਉਹ ਆਪੇ ਚਲੇ ਜਾਂਦੀ ਹੈ। ਜਦੋਂ ਅਭਿਆਸੀ ਅਭਿਆਸ ਕਰਦਾ ਨਾ, ਵਾਹਿਗੁਰੂ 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 ਤੂੰ ਜੱਪੀ ਚੱਲ, ਉਹ ਅੰਦਰ ਤੇਰੇ ਆਪੇ ਚਲਿਆ ਜਾਏਗਾ। ਆਖੋ ਸਤਨਾਮ, ਆਪਣੇ ਆਪ ਸਾਡੇ ਅੰਦਰ ਪ੍ਰਵੇਸ਼ ਹੋ ਜਾਏਗਾ। ਸਿਮਰਨ ਰਸਨਾ ਤੋਂ ਹੀ ਸ਼ੁਰੂ ਹੁੰਦਾ ਹੈ, ਡਾਇਰੈਕਟ ਨਹੀਂ, ਸਿੱਧਾ ਹੀ ਨਹੀਂ, ਪਹਿਲਾਂ ਰਸਨਾ ਤੋਂ ਹੀ ਜਪਿਆ ਜਾਂਦਾ ਹੈ, ਫਿਰ ਕੰਠ ਵਿੱਚ ਜਪੀਦਾ ਹੈ, ਜੀਭ ਨਹੀਂ ਬੋਲਦੀ ਆਪਣੇ ਆਪ ਕੰਠ 'ਚ ਉਤਰਦਾ ਹੈ, ਫਿਰ ਸਿਮਰਨ ਹੌਲੀ ਹੌਲੀ ਨਾਭੀ 'ਚ ਉਤਰਦਾ ਹੈ, ਫਿਰ ਸਿਮਰਨ ਦਸਵਾਂ ਦੁਆਰ 'ਚ ਚੱਲਿਆ ਜਾਂਦਾ ਹੈ, ਮਸਤਕ ਵਿੱਚ ਚੱਲਦਾ ਹੈ, ਤੇ ਇੱਕ ਦਿਨ ਐਸਾ ਆ ਜਾਂਦਾ ਹੈ ਸਿਮਰਨ ਰੋਮ ਰੋਮ ਵਿੱਚ ਚੱਲਦਾ, ਰੋਮ ਰੋਮ ਵਿੱਚ ਸਿਮਰਨ ਦੀ ਚਰਨਾਹਟ ਛਿੜਦੀ ਹੈ, ਰੋਮ ਰੋਮ ਰੋਮ
ਗੁਰਮੁਖ ਰੋਮ ਰੋਮ ਹਰ ਤਿਆਵੈ ਪਰ ਸ਼ੁਰੂਆਤ ਬੋਲ ਕੇ ਕਰਨੀ ਪੈਂਦੀ ਵਾਹਿਗੁਰੂ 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 ਜਿਵੇਂ ਆਪਾਂ ਹੁਣ ਸੰਗਤ ਚ ਕਰਦੇ ਸਾਂ ਪੈ ਰਲ ਕੇ ਇੱਦਾਂ ਹੀ ਸ਼ੁਰੂਆਤ ਕਰੀਦੀ ਸਵਾਸ ਅੰਦਰ ਜਾਵੇ ਵਾਹੇ ਬਾਹਰ ਜਾਵੇ ਗੁਰੂ ਇਹਨੂੰ ਸਾਸ ਗ੍ਰਾਸ ਸਿਮਰਨ ਕਹਿੰਦੇ ਜਿਵੇਂ ਆਪਾਂ ਕਰ ਰਹੇ ਸਾਂ ਇਹ ਸਾਸ ਗ੍ਰਾਸ ਨਹੀਂ ਇਹ ਤੇ ਇੱਦਾਂ ਨਾ ਵੀ ਵਾਹਿਗੁਰੂ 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 ਤੁਹਾਨੂੰ ਵਾਹੇ ਵੀ ਸੁਣਦਾ ਗੁਰੂ ਵੀ ਸੁਣਦਾ ਜਿਹੜਾ ਸਾਸ ਗ੍ਰਾਸ ਸਿਮਰਨ ਹੁੰਦਾ ਹੈ ਉਹਦੇ ਵਿੱਚ ਗੁਰੂ ਸੁਣਦਾ ਵਾਹੇ ਨਹੀਂ ਸੁਣਦਾ ਸਾਹ ਅੰਦਰ ਜਾਵੇ ਵਾਹੇ ਬਾਹਰ ਜਾਵੇ ਗੁਰੂ ਕਿਉਂਕਿ ਜਦੋਂ ਸਾਹ ਜ਼ੋਰ ਨਾਲ ਅੰਦਰ ਜਾਏਗਾ ਆਵਾਜ਼ ਤੇ ਬਣੇਗੀ ਪਰ ਜੇ ਤੁਸੀਂ ਬੋਲ ਕੇ ਵਾਹਿਗੁਰੂ ਕਹਿਣਾ ਤੇ ਸਾਹ ਬਾਹਰ ਕੱਢਣਾ ਪੈਂਦਾ ਅੰਦਰ ਨੂੰ ਸਾਹ ਲੈ ਕੇ ਬੋਲਿਆ ਨਹੀਂ ਜਾਂਦਾ ਵਾਹੇ ਕਹਿਣਾ ਹੈ ਪਰ ਅੰਦਰ ਨੂੰ ਸਾਹ ਲੈ ਕੇ ਪਰ ਵੇਖਣ ਵਾਲੇ ਨੂੰ ਸੁਣਨ ਵਾਲੇ ਨੂੰ ਇੱਦਾਂ ਲੱਗੇਗਾ ਵੀ ਇਕੱਲਾ ਗੁਰੂ ਗੁਰੂ ਹੀ ਜਪੀ ਜਾਂਦਾ ਤੇ ਉਹ ਇੱਦਾਂ ਅਭਿਆਸ ਸਾਸ ਗ੍ਰਾਸ ਸਿਮਰਨ ਹੈ ਨਾ ਜਿਹੜਾ ਉਹ ਸਵਾਸ ਅੰਦਰ ਜਾਵੇ ਵਾਹੇ ਬਾਹਰ ਜਾਵੇ ਗੁਰੂ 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 ਥੋੜ੍ਹਾ ਜਿਹਾ ਕਰਕੇ ਵੇਖੋ ਜਰਾ ਚੌਂਕੜੇ ਮਾਰ ਕੇ ਬੈਠੋ ਸਵਾਸ ਅੰਦਰ ਜਾਵੇ ਵਾਹੇ ਬਾਹਰ ਆਵੇ ਗੁਰੂ ਇਹਦੀ ਸਾਹ ਅੰਦਰ ਜਾਣ ਦੀ ਇੱਕ ਆਵਾਜ਼ ਤੇ ਬਣਦੀ ਹੈ ਪਰ ਪ੍ਰੋਪਰ ਇੱਦਾਂ ਆਵਾਜ਼ ਨਹੀਂ ਆਏਗੀ ਵਾਹਿਗੁਰੂ ਵਾਹਿਗੁਰੂ ਇੱਦਾਂ ਨਹੀਂ ਆਏਗੀ ਸਾਹ ਅੰਦਰ ਜਾਵੇ ਵਾਹੇ ਬਾਹਰ ਜਾਵੇ ਗੁਰੂ ਜੋ ਸਾਸ ਗ੍ਰਾਸ ਧਿਆਏ ਮੇਰਾ ਹਰ ਹਰ ਸੋ ਗੁਰਸਿੱਖ ਗੁਰੂ ਮਨ ਭਾਵੇ ਉਹ ਗੁਰੂ ਨੂੰ ਸਿੱਖ ਪਿਆਰਾ ਲੱਗਦਾ ਹੈ ਜਿਹੜਾ ਸਾਸ ਗ੍ਰਾਸ ਜਪਦਾ ਹੈ ਤੇ ਜਿਨ੍ਹਾਂ ਸਾਸ ਗ੍ਰਾਸ ਨਾ ਵਿਸਰਹਿ ਹਰ ਨਾਮਾ ਮਨ ਮੰਤ ਧਨ ਸੇ ਸੇਈ ਨਾਨਕਾ ਪੂਰਨ ਸੋਈ ਸੰਤ ਕਹਿੰਦੇ ਪੂਰਨ ਸੰਤ ਉਹ ਹੈ ਜਿਹੜਾ ਸਾਸ ਗ੍ਰਾਸ ਜਪਦਾ ਰਹੇ ਤੇ ਕਈ ਲੋਕ ਖਹਿੜਾ ਚ ਡਾਲ ਲੈਂਦੇ ਨੇ ਅਸੀਂ ਤੇ ਸੰਤ ਨਹੀਂ ਅਸੀਂ ਤੇ ਗੁਰੂ ਕੇ ਸਿੱਖ ਕਹਾਉਂਦੇ ਹਾਂ ਸੰਤ ਨਹੀਂ ਕਹਾਣਾ ਚਾਹੀਦਾ ਗੁਰਮੁਖਾ ਸਿੱਖ ਦੀ ਪਰਿਭਾਸ਼ਾ ਵੀ ਓਡੀ ਹੋਈ ਵੱਡੀ ਹੈ ਸਿੱਖ ਵੀ ਕੋਈ ਛੋਟੀ ਜਿਹੀ ਗੱਲ ਨਹੀਂ ਪਰਚਾ ਦੋਵਾਂ ਤੇ ਇੱਕੋ ਜਿਹਾ ਹੀ ਹੈ ਉਹਨੂੰ ਕਹਿੰਦੇ ਨੇ ਸੰਤ ਜੀ ਸੰਤ ਤਾਂ ਹੈ ਜੇ ਸਾਸ ਗ੍ਰਾਸ ਜਪੇ ਤੇ ਕਹਿੰਦੇ ਗੁਰਸਿੱਖਾ ਤੂੰ ਗੁਰਸਿੱਖ ਤਾਂ ਹੈ ਗੁਰੂ ਰਾਮਦਾਸ ਸਾਹਿਬ ਕਹਿੰਦੇ ਆ ਜੇ ਸਾਸ ਗ੍ਰਾਸ ਜਪੇ ਤੈਨੂੰ ਇੱਕ ਵੀ ਸਵਾਸ ਭੁੱਲੇ ਨਾ ਰੱਬ ਹਰ ਵੇਲੇ ਯਾਦ ਰਵੇ ਇਹ ਤੇ ਗੁਰਸਿੱਖ ਦੀ ਪਦਵੀ ਬੜੀ ਵੱਡੀ ਹੈ ਸੰਤ ਦੀ ਪਦਵੀ ਬੜੀ ਵੱਡੀ ਸਾਧੂ ਦੀ ਪਦਵੀ ਬੜੀ ਵੱਡੀ ਸੇਵਕ ਦੀ ਪਰਿਭਾਸ਼ਾ ਬੜੀ ਵੱਡੀ ਹੈ ਜਨ ਬਣਨਾ ਬੜਾ ਔਖਾ ਹੈ ਗੁਰਮੁਖ ਬਣਨਾ ਬੜਾ ਔਖਾ ਹੈ ਇਹ ਛੇ ਨੇ ਗੁਰਮੁਖ ਗੁਰਸਿੱਖ ਸਾਧੂ ਸੰਤ ਜਨ ਤੇ ਸੇਵਕ ਛੇ ਨੇ ਇਹ ਛਿਆਂ ਦੀਆਂ ਅੱਖਰਾਂ 'ਚ ਹੀ ਹੇਰ ਫੇਰ ਹੈ ਡੈਫੀਨੇਸ਼ਨ ਸਾਰਿਆਂ ਦੀ ਇੱਕੋ ਹੀ ਹੈ ਗੁਰੂ ਗ੍ਰੰਥ ਸਾਹਿਬ ਵਿੱਚ ਵੇਖੋਗੇ ਪਰਿਭਾਸ਼ਾ ਇੱਕੋ ਹੀ ਹੈ ਸੰਤ ਵੀ ਸੇਵਕ ਵੀ ਸੰਤ ਗੁਰੂ ਨੂੰ ਵੀ ਕਿਹਾ ਸੰਤਨ ਸਾਧ ਸੰਗਤ ਨੂੰ ਵੀ ਕਿਹਾ ਤੇ ਸੰਤ ਇੱਕ ਸਿੱਖ ਨੂੰ ਵੀ ਕਿਹਾ ਸਿੱਖ ਨੂੰ ਵੀ ਸੰਤ ਕਿਹਾ ਹੁਣ ਵੇਖੋ ਧਿਆਨ ਦਿਓ ਇੱਕ ਵਿਦਿਆਰਥੀ ਹੈ ਇੱਕ ਬੱਚਾ ਸਟੂਡੈਂਟ ਉਹ ਪੜ੍ਹਦਾ ਪਹਿਲੀ 'ਚ ਇੱਕ ਪੜ੍ਹਦਾ ਦਸਵੀਂ 'ਚ ਮੈਟ੍ਰਿਕ ਕਰ ਰਿਹਾ ਇੱਕ ਐਮ ਏ 'ਚ ਹੁਣ ਐਮ ਏ ਵਾਲਾ ਜੇ ਗੱਲ ਪੈ ਜਾਏ ਵੀ ਤੂੰ ਕਿਉਂ ਸਟੂਡੈਂਟ ਮੈਂ ਤੇ 16 ਸਾਲ 18 ਲਾਏ ਆ ਮੈਂ ਤੇ ਸਟੂਡੈਂਟ ਅਖਵਾ ਸਕਦਾ ਹੈ ਤੂੰ ਕਿਉਂ ਸਟੂਡੈਂਟ ਪਹਿਲੀ ਵਾਲਾ ਵੀ ਸਟੂਡੈਂਟ ਪਹਿਲੀ ਵਾਲੇ ਨੂੰ ਵੀ ਵਿਦਿਆਰਥੀ ਕਹੋਗੇ ਹਾਂ ਜਿਹੜਾ ਗੁਰੂ ਦੇ ਰਾਹ ਤੇ ਤੁਰਿਆ ਉਹ ਸੰਤ ਹੈ ਜਿਹੜਾ ਗੁਰੂ ਦੇ ਰਾਹ ਤੇ ਤੁਰਿਆ ਉਹ ਸਿੱਖ ਹੈ ਗੁਰਸਿੱਖ ਹੈ ਉਹ ਸਾਧੂ ਹੈ ਸਾਧਨਾ ਕਰਨ ਜਿਹੜਾ ਬਹਿ ਗਿਆ ਹਾਂ ਇਹ ਰੱਬ ਜਾਣਦਾ ਵੀ ਪਹਿਲੀ ਚ ਕਿ ਐਵੇਂ ਤਾਂ ਕੱਪੜ ਗਿਆ ਆਖੋ ਸਤਨਾਮ ਇਹ ਮਾਲਕ ਨੂੰ ਪਤਾ ਹੈ ਵੀ ਹੈ ਕਿੱਥੇ ਪਰ ਹੈ ਤੇ ਸਟੂਡੈਂਟ ਹੈ ਗੁਰਸਿੱਖ ਹਰ ਕੋਈ ਸੰਤ ਹੈ ਜਿਹੜਾ ਉਹਦੇ ਪਿਆਰ ਵਿੱਚ ਤੁਰਿਆ ਕੋਈ ਸੰਤ ਹੈ ਪਰ ਹਾਂ ਅਸੀਂ ਇਹ ਕਹੀਏ ਮਹਾਰਾਜ ਸਾਨੂੰ ਲੋਕ ਆਉਂਦੇ ਨੇ ਸਿੱਖ ਤੇ ਸਿੱਖ ਤੇ ਬੜਾ ਵੱਡਾ ਹੁੰਦਾ ਬਣਾ ਵੀ ਸੰਤ ਦੀ ਪਾਧੀ ਬੜੀ ਵੱਡੀ ਲੋਕ ਕਹਿੰਦੇ ਆ ਵੀ ਇਹ ਸੰਤ ਨੇ ਪਹਿਰਾਵਾ ਵੇਖ ਕੇ ਅਸੀਂ ਬਣ ਵੀ ਜਾਈਏ ਲੋਕ ਸਾਧੂ ਕਹਿੰਦੇ ਨੇ ਅਸੀਂ ਸਾਧੂ ਬਣ ਵੀ ਜਾਈਏ ਇਹ ਸਾਰੇ ਵੱਡੇ ਵੱਡੇ ਸ਼ਬਦ ਨੇ ਕਹਿਣਗੇ ਭਾਈ ਹੈ ਜੀ ਭਾਈ ਫਲਾਣਾ ਤੇ ਭਾਈ ਖਵਾਉਂਦਾ ਹੈ ਭਾਈ ਦਾ ਭਾਵ ਹੈ ਜਿਹੜਾ ਗੁਰੂ ਨੂੰ ਭਾ ਗਿਆ ਹੋਵੇ ਹੁਣ ਅਸੀਂ ਕਹਿੰਦੇ ਹਾਂ ਜੀ ਮੈਂ ਤੇ ਭਾਈ ਅਖਵਾਨਾ ਮੈਂ ਸੰਤ ਨਹੀਂ ਅਖਵਾਉਂਦਾ ਭਾਈ ਦੀ ਉਪਾਧੀ ਕਿਹੜਾ ਛੋਟੀ ਹੈ ਜਿਹੜਾ ਗੁਰੂ ਨੂੰ ਪ੍ਰਵਾਨ ਹੋ ਜਾਏ ਜਿਹੜਾ ਮਾਲਕ ਨੂੰ ਪਸੰਦ ਆ ਜਾਏ ਜਿਹੜਾ ਉਹਨੂੰ ਭਾ ਜਾਏ ਉਹ ਭਾਈ ਹੈ
ਭਾਈ ਕਾਨ ਸਿੰਘ ਨਾਭਾ ਭਾਈ ਦੇ ਅਰਥ ਕਰਦੇ ਕਹਿੰਦੇ ਨੇ। ਸੋ ਇਸ ਕਰਕੇ ਭਾਈ ਸਾਧ ਸੰਗਤ ਜੀ, ਇਹ ਸਾਰੇ ਹੀ ਬੜੇ ਵੱਡੇ ਵੱਡੇ ਸੋਹਣੇ ਸ਼ਬਦ ਨੇ, ਪਰ ਮਹਾਰਾਜ ਮਿਹਰ ਕਰਨ ਵਸ ਵੀ ਜਾਏ ਅੰਦਰ ਤੇ ਅਰਜ ਕਰ ਰਿਹਾ ਸਾਂ, ਸਾਸ ਗ੍ਰਾਸ ਜਪਣ ਵਾਲਾ ਗੁਰੂ ਨੂੰ ਪਿਆਰਾ ਲੱਗਦਾ ਸਿੱਖ ਸੰਤ, ਤੇ ਸਵਾਸ ਗ੍ਰਾਸ ਜਿਹੜਾ ਸਾਸ ਗ੍ਰਾਸ ਸਿਮਰਨ ਹੈ ਨਾ, ਜਿਹੜਾ ਤੇ ਸਿਮਰਨ ਹੈ ਨਾ ਵਾਹਿਗੁਰੂ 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 ਵਾਹਿਗੁਰੂ, ਇਹ ਵੀ ਚੱਲਦਾ, ਪਰ ਸਾਸ ਗ੍ਰਾਸ ਸਿਮਰਨ ਜਦੋਂ ਅਭਿਆਸ ਜ਼ਿਆਦਾ ਪੱਕ ਜਾਏ ਫਿਰ ਹਰ ਸਾਹ ਨਾਲ ਆਪੇ ਚੱਲੀ ਜਾਂਦਾ, ਇਹ ਸੌਖਾ ਹੈ। ਜਦੋਂ ਸਾਹ ਚੱਲੇਗਾ ਨਾਲ ਹੀ ਸਿਮਰਨ ਚੱਲੀ ਜਾਏਗਾ, ਆਪਣੇ ਆਪ ਚੱਲੇਗਾ, ਇਹ ਸਾਹ ਦੇ ਵਿੱਚ ਮਿਲ ਜਾਂਦਾ ਸਾਸ ਗ੍ਰਾਸ ਸਿਮਰਨ ਹੈ ਜਿਹੜਾ, ਇਹ ਬੜੀ ਛੇਤੀ ਚੱਲਦਾ, ਥੋੜੇ ਦਿਨਾਂ 'ਚ ਚੱਲ ਪੈਂਦਾ ਜੇ ਕਿਰਪਾ ਹੋ ਜਾਏ ਸੱਚੇ ਪਾਤਸ਼ਾਹ ਦੀ, ਬੜੀ ਛੇਤੀ ਚੱਲ ਪਏਗਾ, ਸਾਹ ਦੇ ਨਾਲ ਹੀ ਚੱਲਣਾ ਸ਼ੁਰੂ ਹੋ ਜਾਂਦਾ। ਸਵਾਸ ਅੰਦਰ ਜਾਵੇ ਵਾਹੇ, ਬਾਹਰ ਆਵੇ ਗੁਰੂ। ਅੱਖਾਂ ਬੰਦ ਕਰਕੇ ਬੈਠੋ, ਜ਼ਰਾ ਯਤਨ ਕਰਿਓ। ਕਈ ਵਾਰੀ ਜਦੋਂ ਜ਼ੋਰ ਨਾਲ ਸਾਹ ਅੰਦਰ ਖਿੱਚਦੇ ਨਾ, ਖੰਘ ਵੀ ਛਿੜਦੀ ਹੈ, ਤਕਲੀਫ ਹੁੰਦੀ ਕਈਆਂ ਕਈਆਂ ਨੂੰ, ਸਾਹ ਜ਼ੋਰ ਨਾਲ ਅੰਦਰ ਖਿੱਚਣ ਵੇਲੇ ਮੁਸ਼ਕਲ ਲੱਗਦੀ ਹੈ, ਪਰ ਅਭਿਆਸ ਕਰਦੇ ਰਹੀਏ ਫਿਰ ਪੱਕ ਜਾਂਦਾ ਗੁਰਮੁਖੋ ਆਪੇ। ਸਵਾਸ ਅੰਦਰ ਜਾਵੇ ਵਾਹੇ, ਬਾਹਰ ਆਵੇ ਗੁਰੂ। ਗੁਰੂ ਵਾਹਿਗੁਰੂ, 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 ਗੁਰੂ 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 ਸਾਸ ਗ੍ਰਾਸ ਸਿਮਰਨ ਅਭਿਆਸ ਬਣ ਜਾਏ, ਜਦੋਂ ਇਹ ਚੱਲਣ ਲੱਗ ਪਵੇ ਫਿਰ ਸਾਹ ਨਾਲ ਹੀ ਚੱਲਦਾ ਰਹਿੰਦਾ, ਇਹਨਾਂ ਸਵਾਸਾਂ ਦੇ ਵਿੱਚ ਰਚ ਜਾਂਦਾ ਹੈ ਵੀ ਜਿਵੇਂ ਜਿਵੇਂ ਸਾਹ ਚੱਲੇਗਾ ਸਿਮਰਨ ਚੱਲੀ ਜਾਏਗਾ। ਅਖੰਡ ਕੀਰਤਨੀਏ ਨੇ ਨਾ ਜਿਹੜੇ ਗੁਰਮੁਖੋ, ਭਾਈ ਸਾਹਿਬ ਭਾਈ ਰਣਧੀਰ ਸਿੰਘ ਜੀ ਤੋਂ ਜਿਹੜੀ ਸ਼ੁਰੂ ਹੋਈ ਹੈ ਸੰਪਰਦਾ, ਜਾਂ ਜਿਹੜੀ ਜਥੇਬੰਦੀ ਉਹਨਾਂ ਨੇ ਸ਼ੁਰੂ ਕੀਤੀ ਹੈ, ਅਖੰਡ ਕੀਰਤਨੀਆਂ ਦੇ ਵਿੱਚ ਸਾਸ ਗ੍ਰਾਸ ਸਿਮਰਨ ਕਰਨ ਦਾ ਜ਼ਿਆਦਾ ਸੁਭਾਅ ਹੈ, ਸਾਸ ਗ੍ਰਾਸ ਸਿਮਰਨ ਉਹ ਜ਼ਿਆਦਾ ਕਰਦੇ ਨੇ, ਇਹਦੇ ਨਾਲ ਮਨ ਬੜਾ ਜੁੜਦਾ। ਬਾਕੀ ਧਿਆਨ ਦਿਓ, ਪਹਿਲਾਂ ਗੁਰਮੰਤਰ ਜਪਣ ਤੋਂ ਗੁਰਮੰਤਰ ਲੈਣਾ ਜ਼ਰੂਰੀ ਹੈ,
ਜਿੰਨਾ ਚਿਰ ਅਸੀਂ ਗੁਰਮੰਤਰ ਪੰਜਾਂ ਪਿਆਰਿਆਂ ਕੋਲੋਂ ਲੈਂਦੇ ਨਹੀਂ ਉਹਨਾਂ ਚਿਰ ਇਹਦੇ ਵਿੱਚ ਬਰਕਤ ਨਹੀਂ ਪੈ ਸਕਦੀ ਉਹਨਾਂ ਚਿਰ ਰਸ ਨਹੀਂ ਭਰੇਗਾ ਜਿੰਨਾ ਚਿਰ ਗੁਰੂ ਦੀ ਮੋਹਰ ਨਾ ਲੱਗੇ ਮੋਹਰ ਜ਼ਰੂਰੀ ਹੈ ਜਿਵੇਂ ਪੈਸਾ ਮੋਹਰ ਬਿਨਾਂ ਖੋਟਾ ਹੀ ਹੈ ਸੇਮ ਨੋਟ ਬਣਾ ਲਓ ਪਰ ਜੇ ਅਸਲੀ ਮੋਹਰ ਨਾ ਲੱਗੇਗੀ ਤੇ ਉਹ ਖੋਟਾ ਹੀ ਆ ਕਿਸੇ ਕੰਮ ਨਹੀਂ ਇਸੇ ਤਰ੍ਹਾਂ ਜਿੰਨਾ ਚਿਰ ਗੁਰੂ ਦੀ ਮੋਹਰ ਨਾ ਲੱਗੇ ਉਹਨਾਂ ਚਿਰ ਅਸੀਂ ਵੀ ਖੋਟੇ ਹੀ ਹਾਂ ਗੁਰੂ ਦੀ ਮੋਹਰ ਜ਼ਰੂਰੀ ਹੈ ਗੁਰਮੰਤਰ ਜਪਣਾ ਹੈ ਸਾਸ ਗ੍ਰਾਸ ਸਿਮਰਨ ਕਰੋ ਜਿਵੇਂ ਮਰਜ਼ੀ ਕਰੋ ਅਭਿਆਸ ਕਰੋ ਵੇਖੋ ਭਾਈ ਆਪੋ ਆਪਣੇ ਤਰੀਕੇ ਨੇ ਸਿਮਰਨ ਕਈ ਤਰੀਕਿਆਂ ਨਾਲ ਹੁੰਦਾ ਬਹੁਤ ਜੁਗਤੀਆਂ ਨੇ ਅਭਿਆਸ ਕਰਨ ਵਾਸਤੇ ਫਿਰ ਚੱਲਦੇ ਰਹੀਏ ਇੱਕ ਦਿਨ ਆਪਣੀ ਮੰਜ਼ਿਲ ਵੀ ਮਿਲ ਜਾਂਦੀ ਹੈ ਕਬੀਰ ਕੇਸੋ ਕੇਸੋ ਕੂਕੀਏ ਨਾ ਸੋਈਏ ਆਸਾਰ ਰਾਤ ਦਿਵਸ ਕੇ ਕੂਕਨੇ ਕਬੂ ਕੇ ਸੁਣੈ ਪੁਕਾਰ ਅੱਕੀ ਨਾ ਥੱਕੀ ਨਾ ਰੁਕੀ ਨਾ ਚੱਲਦਾ ਨਹੀਂ ਆਪੇ ਰਸ ਬਣ ਜਾਂਦਾ ਫਿਰ ਹਉਮੈ ਨਾ ਆਵੇ ਮਨ ਵਿੱਚ ਮਾਨ ਨਾ ਆਵੇ ਮੈਂ ਬੜਾ ਅਭਿਆਸੀ ਬਣ ਗਿਆ ਜਪਦੇ ਰਹੀਏ ਸੱਚੇ ਪਾਤਸ਼ਾਹ ਫਿਰ ਆਪੇ ਕਿਰਪਾ ਕਰਦੇ ਨੇ ਸਾਸ ਸਾਸ ਦੇ ਗੇੜੇ ਸਿਮਰੋ ਵਾਹਿਗੁਰੂ ਸਾਸ ਸਾਸ ਦੇ ਗੇੜੇ ਸਿਮਰੋ ਸਾਸ ਸਾਸ ਦੇ ਗੇੜੇ ਸਿਮਰ ਵਾਹਿਗੁਰੂ ਸਾਸ ਸਾਸ ਦੇ ਗੇੜੇ ਸਿਮਰ ਵਾਹਿਗੁਰੂ ਸਿਮਰਨ ਕਰਿਆ ਕਰੋ ਸਤਿਗੁਰ ਆਪੇ ਪਾਰ ਲੰਘਾਉਂਦੇ ਸਭ ਸਿਮਰਨ ਕਰਿਆ ਕਰੋ ਸਤਿਗੁਰ ਆਪੇ ਪਾਰ ਲੰਘਾਉਂਦੇ ਸਿਮਰਨ ਕਰਿਆ ਕਰੋ ਸਤਿਗੁਰ ਆਪੇ ਪਾਰ ਲੰਘਾਉਂਦੇ ਸਭ ਸਿਮਰਨ ਕਰਿਆ ਕਰੋ ਸਤਿਗੁਰ ਆਪੇ ਪਾਰ ਲੰਘਾਉਂਦੇ ਪੜੋ ਪੜੋ ਗੱਜ ਕੇ ਕਦੀ ਭੇਦ ਨਾ ਦੱਸਦੇ ਜੀ ਜੁਗ ਜੁਗ ਭੇਸ ਵਟਾ ਕੇ ਆਉਂਦੇ ਸਭ ਸਿਮਰਨ ਕਰਿਆ ਕਰੋ ਆਪਣੇ ਆਪੇ ਪਾਰ ਲੰਘਾਉਂਦੇ ਸਭ ਸਿਮਰਨ ਸਿਮਰੋ ਸਿਮਰ ਸਿਮਰ ਸੁਖ ਪਾਵੋ ਕਲ ਕਲੇਸ਼ ਤਨ ਮਾਹੇ ਮਿਟਾਵੋ ਸੁਖਮਨੀ ਸਾਹਿਬ ਦੀ ਪਹਿਲੀ ਅਸ਼ਟਪਦੀ ਪੂਰੀ ਦੀ ਪੂਰੀ ਸਿਮਰਨ ਬਾਰੇ ਹੀ ਹੈ ਗੁਰੂ ਅਰਜਨ ਦੇ ਮਹਾਰਾਜ ਨੇ ਸਿਮਰਨ ਦੀ ਮਹਾਨਤਾ ਹੀ ਦੱਸੀ ਸਾਰੀ ਅਸ਼ਟਪਦੀ ਸੋ ਇਸ ਕਰਕੇ ਬਹੁਤ ਬਰਕਤ ਹੈ ਸਿਮਰਨ ਵਿੱਚ ਕਰ ਇਸ਼ਨਾਨ ਸਿਮਰ ਪ੍ਰਭ ਆਪਣਾ ਮਨ ਤਨ ਭਏ ਅਰੋਗਾ ਕੋਟ ਵਿਘਨ ਲਾਥੇ ਪ੍ਰਭ ਸਰਨਾ ਪ੍ਰਗਟੇ ਭਲੇ ਸੰਜੋਗਾ ਕਰੋੜਾਂ ਹੀ ਵਿਘਨ ਲੈਂਦੇ ਨੇ ਜਦੋਂ ਸਿਮਰਨ ਕਰੀਏ ਅਭਿਆਸ ਕਰੀਏ ਸੋ ਇਹ ਆਦਤ ਪਕਾਣੀ ਚਾਹੀਦੀ ਹੈ ਗੁਰਮੁਖੋ ਜਦੋਂ ਸੁਭਾਅ ਬਣ ਜਾਏ ਫਿਰ ਜਿਵੇਂ ਮੱਛੀ ਪਾਣੀ ਬਿਨ ਨਹੀਂ ਬਚ ਸਕਦੀ ਗੁਰੂ ਦਾ ਸਿੱਖ ਬਾਣੀ ਬਿਨ ਸਿਮਰਨ ਬਿਨ ਬਚ ਨਹੀਂ ਸਕਦਾ ਜੇ ਮੱਛੀ ਨੂੰ ਪਾਣੀ ਤੋਂ ਬਾਹਰ ਕੱਢ ਦਈਏ ਜੇ ਜਿਉਂਦੀ ਰਹਿ ਜਾਏ ਤੇ ਉਹ ਮੱਛੀ ਨਹੀਂ ਹੋਣੀ ਕੁਝ ਹੋਰ ਹੋਏਗਾ ਤੇ ਜੇ ਸਿੱਖ ਬਾਣੀ ਨਾਲੋਂ ਟੁੱਟ ਗਿਆ ਸਿਮਰਨ ਨਾਲੋਂ ਟੁੱਟ ਗਿਆ ਤੇ ਜਿਉਂਦਾ ਹੈ ਸਿੱਖ ਨਹੀਂ ਹੋਣਾ ਕੁਝ ਹੋਰ ਹੋਏਗਾ
ਸਿੱਖ ਨਹੀਂ ਬਚਦੇ। ਜਿਉ ਮਛਲੀ ਬਿਨ ਪਾਣੀ ਹੈ ਕਿਉਂ ਜੀਵਨ ਪਾਵੈ, ਬੂੰਦ ਵਿਹੋਣਾ ਚਾਤਰ ਕੋ ਕਿਉਂ ਕਰ ਤ੍ਰਿਪਤਾਵੈ, ਨਾਦ ਕੁਰੰਗ ਕਹਿ ਵੇਦਿਆ ਸਨਮੁਖ ਉਠਤਾਵੈ, ਪਵਰ ਲੋਭੀ ਕੁਸੰਬਾਸ ਕਾ ਮਿਲ ਆਪ ਬੰਧਾਵੈ, ਤਿਉਂ ਸੰਤ ਜਨਾ ਹਰ ਪ੍ਰੀਤ ਹੈ ਦੇਖ ਦਰਸ਼ ਅਕਾਵੈ। ਜਿਵੇਂ ਮੱਛੀ ਪਾਣੀ ਨਾਲ ਪਿਆਰ ਕਰਦੀ ਹੈ, ਸੰਤ ਜਨ ਗੁਰਸਿੱਖ ਇਹ ਗੁਰੂ ਨਾਲ ਬੜਾ ਪਿਆਰ ਕਰਦੇ, ਤੜਫਦੇ ਨੇ ਜੇ ਸਤਿਗੁਰੂ ਤੋਂ ਵਿਛੋੜਾ ਪੈ ਜਾਏ, ਤੇ ਇਹਦੇ ਵਿੱਚ ਇੰਨੀ ਬਰਕਤ ਹੈ ਬਿਨਾਂ ਸਿਰ ਤੋਂ ਵੀ ਲੜਿਆ ਜਾ ਸਕਦਾ। ਇਹ ਸਿਮਰਨ ਦੀਆਂ ਬਰਕਤਾਂ ਨੇ, ਇੰਨੀ ਬਰਕਤ ਹੈ ਕਿ ਬੰਦ ਬੰਦ ਕੱਟਿਆ ਜਾਏ ਤਾਂ ਵੀ ਚਿਹਰੇ ਤੇ ਖੇੜਾ ਰਹਿ ਸਕਦਾ। ਇਹ ਕੁਦਰਤੀ ਗੱਲ ਹੈ। ਹੁਣ ਆਪਾਂ ਇਹ ਗੱਲ ਕਿਉਂ ਕਹਿੰਦੇ ਹਾਂ ਵੀ ਬਾਬਾ ਬੰਦੀਪ ਸਿੰਘ ਜੀ ਬਿਨਾਂ ਸਿਰ ਤੋਂ ਲੜ ਹੀ ਨਹੀਂ ਸਕਦੇ, ਇਹ ਐਵੇਂ ਗੱਲਾਂ ਬਣਾਈਆਂ ਨੇ? ਇਹ ਸੱਚ ਹੈ, ਇਹ ਮੰਨਣਗੇ ਉਹ ਜਿਹੜੇ ਅਭਿਆਸ ਕਰਦੇ ਨੇ। ਦੂਜਿਆਂ ਨੇ ਕਹਿਣਾ ਇੰਨੀ ਤਾਕਤ ਇੱਕ ਬੰਦੇ 'ਚ ਆ ਨਹੀਂ ਸਕਦੀ, ਕਿਉਂਕਿ ਉਹਨਾਂ ਨੂੰ ਭਰੋਸਾ ਹੀ ਨਹੀਂ, ਉਹ ਬਹਿੰਦੇ ਹੀ ਨਹੀਂ। ਤੇ ਜਿਹੜਾ ਅਭਿਆਸ ਕਰਨ ਵਾਲਾ ਸਿਮਰਨ ਕਰਨ ਵਾਲਾ ਸਿੱਖ ਹੈ ਉਹ ਕਦੇ ਨਹੀਂ ਕਹਿ ਸਕਦਾ, ਉਹਨੂੰ ਪਤਾ ਸਿਮਰਨ 'ਚ ਬੜੀ ਵੱਡੀ ਤਾਕਤ ਹੁੰਦੀ ਹੈ। ਅਭਿਆਸੀ ਨਹੀਂ ਕਦੇ ਕਹੇਗਾ ਬਾਬਾ ਦੀਪ ਸਿੰਘ ਬਿਨਾਂ ਸਿਰ ਤੋਂ ਲੜ ਨਹੀਂ ਸਕਦੇ, ਉਹ ਨਹੀਂ ਕਹੇਗਾ। ਅਭਿਆਸੀ ਨੂੰ ਪਤਾ ਸਿਮਰਨ 'ਚ ਬਰਕਤ ਹੈ, ਸਿਮਰਨ 'ਚ ਤਾਕਤ ਹੈ। ਪਰ ਜਿਹੜਾ ਸੂਰਜਮੁਖੀ ਸਿੱਖ ਸੂਰਜ ਚੜ੍ਹੇ ਦੀ ਰਜਾਈ 'ਚੋਂ ਮੂੰਹ ਬਾਹਰ ਕੱਢਦਾ ਹੈ ਉਹ ਬਾਬਾ ਦੀਪ ਸਿੰਘ ਨੂੰ ਆਪਣੇ ਵਰਗਾ ਸਮਝੇਗਾ, ਉਹ ਬਾਬਾ ਬੰਦਾ ਸਿੰਘ ਬਹਾਦਰ ਨੂੰ ਆਪਣੇ ਵਰਗਾ ਸਮਝੇਗਾ, ਉਹ ਸ਼ਬੇਗ ਸਿੰਘ ਸ਼ਹਿਬਾਜ਼ ਸਿੰਘ ਨੂੰ ਆਪਣੇ ਵਰਗਾ ਸਮਝੇਗਾ। ਪਰ ਜਿਹੜੇ ਅਭਿਆਸੀ ਹਨ ਉਹ ਕਦੀ ਨਹੀਂ ਕਹਿੰਦੇ, ਉਹ ਕਹਿਣਗੇ ਮਹਾਰਾਜ ਜੇ ਬੰਦ ਬੰਦ ਕੱਟਿਆ ਗਿਆ ਤੇ ਧਨ ਕਮਾਈਆਂ ਕੱਟਿਆ ਗਿਆ ਹੋਣਾ, ਬਿਨਾਂ ਸਿਰ ਤੋਂ ਲੜੇ ਲੜੇ ਹੋਣਗੇ। ਉਹਨਾਂ ਨੂੰ ਪਤਾ ਹੈ ਅੰਮ੍ਰਿਤ ਦੀਆਂ ਸ਼ਕਤੀਆਂ ਹੀ ਬੜੀਆਂ ਨੇ, ਅਭਿਆਸ ਦੀ ਅਭਿਆਸੀ ਜਿਹੜੇ ਨੇ ਤੇਰੇ ਖੰਡੇ ਬਾਟੇ ਤੇ ਅੰਮ੍ਰਿਤ ਦੀ ਤਾਸੀਰ ਨਿਆਰੀ ਹੈ, ਖੰਡੇ ਬਾਟੇ ਤੇ ਅੰਮ੍ਰਿਤ ਦੀ ਤਾਸੀਰ ਨਿਆਰੀ ਤੀਰ ਮਿਆਰੀ ਹੈ, ਖੰਡੇ ਬਾਟੇ ਤੇ ਅੰਮ੍ਰਿਤ ਦੀ ਤਾਸੀਰ ਮਿਆਰੀ ਹੈ, ਰੱਜ ਕੇ ਤੀਰ ਮਿਆਰੀ ਹੈ, ਖੰਡੇ ਬਾਟੇ ਤੇ ਅੰਮ੍ਰਿਤ ਦੀ ਤਾਸੀਰ ਮਿਆਰੀ ਹੈ, ਖੰਡੇ ਬਾਟੇ ਖੰਡੇ ਬਾਟੇ ਦੇ ਅੰਮ੍ਰਿਤ ਦੀ ਤਾਸੀਰ ਨਿਆਰੀ ਆ। ਸਿੱਖੀ ਨੂੰ ਖਤਮ ਕਰੇਂਦੀ ਹੋਈ, ਸਿੱਖੀ ਨੂੰ ਖਤਮ ਕਰੇਂਦੀ ਹਰ ਪੁਤਲ ਹਕੂਮਤ ਹਾਰੀ, ਸਿੱਖੀ ਨੂੰ ਖਤਮ ਕਰੇਂਦੀ ਹਰ ਪੁਤਲ ਹਕੂਮਤ ਹਾਰੀ, ਖਤਮ ਕਰੇਂਦੀ ਹਰ ਪੁਤਲ ਹਕੂਮਤ ਹਾਰੀ, ਸਿੱਖੀ ਨੂੰ ਖਤਮ ਕਰੇਂਦੀ ਹਰ ਪੁਤਲ ਹਕੂਮਤ ਹਾਰੀ। ਇਹ ਅੰਮ੍ਰਿਤ ਦੀ ਹੋਈ ਤਾਕਤ ਹੈ ਗੁਰਮੁਖੋ, ਸਿਮਰਨ ਦੀ ਬਰਕਤ ਹੈ ਸਾਰੀ। ਕਿੰਨੀਆਂ ਕੁਟਲ ਹਕੂਮਤਾਂ ਆਈਆਂ, ਕੁਟਲ ਨੀਤੀਆਂ ਸਨ ਉਹਨਾਂ ਦੀਆਂ, ਉਹ ਹਾਰੇ ਨੇ, ਕੌਮ ਨਹੀਂ ਹਾਰੀ ਅਜੇ ਵੀ। ਇਹ ਕੌਮ ਮੁਕਾਇਆ ਨਹੀਂ ਮੁੱਕਦੀ, ਜਬਰ ਅਜੇ ਵੀ ਜਾਰੀ ਹੈ, ਕੌਮ ਮੁਕਾਇਆ ਨਹੀਂ ਮੁੱਕਦੀ, ਜਬਰ ਅਜੇ ਵੀ ਜਾਰੀ ਹੈ, ਕੌਮ ਮੁਕਾਇਆ ਨਹੀਂ ਮੁੱਕਦੀ, ਜਬਰ ਅਜੇ ਵੀ
ਸਾਵਰ ਅਜੇ ਵੀ ਜਾਰੀ ਹਮ ਪਾਇਆ ਨਹੀਂ ਮੁਕਤੀ ਜਬਰ ਅਜੇ ਵੀ ਜਾਰੀ ਹਮ ਪਾਇਆ ਨਹੀਂ ਮੁਕਤੀ ਜਬਰ ਅਜੇ ਵੀ ਜਾਰੀ ਬਾਟੇ ਦੇ ਅੰਮ੍ਰਿਤ ਦੀ ਤਾਸੀਰ ਨਿਆਰੀ ਅੱਡੇ ਦੇ ਅੰਮ੍ਰਿਤ ਦੀ ਤਾਸੀਰ ਪਿਆਰੀ ਹੈ ਬਾਟੇ ਦੇ ਅੰਮ੍ਰਿਤ ਦੀ ਤਾਸੀਰ ਪਿਆਰੀ ਹੈ ਬਾਟੇ ਦੇ ਅੰਮ੍ਰਿਤ ਦੀ ਤਾਸੀਰ ਪਿਆਰੀ ਹੈ ਤੇਰੇ ਖੱਟੇ ਬਾਟੇ ਦੇ ਅੰਮ੍ਰਿਤ ਦੀ ਤਾਸੀਰ ਪਿਆਰੀ ਹੈ ਤੇਰੇ ਖੱਟੇ ਬਾਟੇ ਤਾਸੀਰ ਹੀ ਵੱਖਰੀ ਹੈ ਅੰਮ੍ਰਿਤ ਪੀਵੋ ਸਦਾ ਚਿਰ ਜੀਵੋ ਹਰ ਸੱਚੇ ਤਖਤ ਰਚਾਇਆ ਸਤ ਸੰਗਤ ਮੇਲਾ ਨਾਨਕ ਨਿਰਭਉ ਨਿਰੰਕਾਰ ਵਿੱਚ ਸਿੱਧਾਂ ਖੇਲਾ ਗੁਰ ਸਿਮਰ ਮਨਾਈ ਕਾਲਕਾ ਖੰਡੇ ਕੀ ਵੇਲਾ ਪੀਵੋ ਪਹੁਲ ਖੰਡ ਧਾਰ ਹੋਏ ਜਨਮ ਸੁਹੇਲਾ ਗੁਰ ਸੰਗਤ ਕੀਨੀ ਖਾਲਸਾ ਮਨ ਮੁਖੀ ਦੁਹੇਲਾ ਵਾਹੋ ਵਾਹੋ ਗੋਬਿੰਦ ਸਿੰਘ ਆਪੇ ਗੁਰ ਉੱਪਰ ਬਾਟੇ ਦੇ ਲੜਦੀਆਂ ਵੇਖ ਚਿੜੀਆਂ ਕਿਸੇ ਪੁੱਛਿਆ ਦੱਸੋ ਇਹ ਖੇਡ ਕੀ ਏ ਕਹਿੰਦੇ ਅੰਮ੍ਰਿਤ ਸੰਚਾਰ ਹੋਇਆ ਬਾਟੇ ਉੱਤੇ ਚਿੜੀਆਂ ਲੜਨ ਲੱਗ ਪਈਆਂ ਕੁਝ ਕਤਰੇ ਅੰਮ੍ਰਿਤ ਦੇ ਧਰਤੀ ਤੇ ਡਿੱਗੇ ਚਿੜੀਆਂ ਨੇ ਪੀਤੇ ਤੇ ਬਾਜਾਂ ਨੂੰ ਮਾਰਨ ਲੱਗ ਪਈਆਂ ਕੋਈ ਲੰਘਿਆ ਜਾਂਦਾ ਸਵਾਲ ਕਰਦਾ ਹੈ ਉੱਪਰ ਬਾਟੇ ਦੇ ਲੜਦੀਆਂ ਵੇਖ ਚਿੜੀਆਂ ਕਿਸੇ ਪੁੱਛਿਆ ਦੱਸੋ ਇਹ ਖੇਡ ਕੀ ਏ ਚੁੰਜ ਪਾਣੀ ਦੀ ਪਹੁੰਚੇ ਨਾ ਸੰਗ ਤੀਕਣ ਮਾਰਨ ਬਾਜ ਨੂੰ ਇਹਦੇ ਵਿੱਚ ਭੇਦ ਕੀ ਪਾਣੀ ਦੀ ਚੁੰਝ ਭਰੀ ਏ ਬਸ ਅਜੇ ਅੰਦਰ ਤੇ ਅਪੜੀ ਨਹੀਂ ਸੰਗ ਤੀਕਰ ਤੇ ਬਾਜਾਂ ਨੂੰ ਮਾਰਨ ਲੱਗ ਪਈਆਂ ਨੇ ਕਾਰਨ ਕੀ ਹੈ ਅੱਗੋਂ ਫਿਰ ਜਵਾਬ ਦਿੱਤਾ ਕਿਸੇ ਨੇ ਉਹ ਮੁੜ ਕੇ ਭੈੜਿਆ ਪਾਣੀ ਨਾ ਕਹੀਂ ਇਸ ਨੂੰ ਪੱਥਰ ਕਿਸੇ ਦੇ ਹੀਰੇ ਨੂੰ ਆਖੀਏ ਨਾ ਇੱਕੋ ਸਮਝੀਏ ਨਾ ਸ਼ੇਰਾਂ ਬਿੱਲੀਆਂ ਨੂੰ ਚਰੀ ਚੰਗੀ ਤਰ੍ਹਾਂ ਜੇ ਵੇਖੀਏ ਪਰਖੀਏ ਨਾ ਬੇਸ਼ੱਕ ਸੱਤ ਸਮੁੰਦਰ ਹੰਘਾਲੇ ਨੇ ਤੂੰ ਬੜੀ ਖੋਜ ਕਰ ਲਈ ਆ ਬੇਸ਼ੱਕ ਸੱਤ ਸਮੁੰਦਰ ਹੰਘਾਲੇ ਨੇ ਤੂੰ ਤੈਨੂੰ ਪਤਾ ਹੈ ਸਮੁੰਦਰ ਵਿੱਚ ਖਾਰ ਕੀ ਏ ਐ ਪਰ ਭੋਲਿਆ ਤੇਰੇ ਜੇ ਆਦਮੀ ਨੂੰ ਇਸ ਆਬੇ ਹਿਆਤ ਦੀ ਸਾਰ ਕੀ ਕਤਰਾ ਇਸ ਦਾ ਪਿਆ ਜੇ ਕਲਰਾਂ ਤੇ ਇਹਦੀ ਸ਼ਕਤੀ ਕੀ ਹੈ ਕਤਰਾ ਇਸ ਦਾ ਪਿਆ ਜੇ ਕਲਰਾਂ ਤੇ ਉੱਥੇ ਖੇਡਾਂ ਬਸੰਤ ਰਚਾਈਆਂ ਨੇ ਛੋ ਗਿਆ